बंदन पद पंकज बंदन वाहिगुरु सिमरो अंगद दुख निकंदन अमर दास गुर हृदय ध्यावो हृदय श्री गुरु राम दास गुण गावो श्री अर्जन बिगनन के नासक बिगनन के नासक श्री हर गोविंद सुब सुमत पर काशक श्री हर राय नमो कर जोरी नमो कर हर कृष्ण मनाए भोरी तेग बहादुर परम कृपाल सतगुर परम कृपाल श्री गुरु गोविंद सिंह सिखन के शुदा जनाई किसके बैठ न कुछ मुख पाई उन हम नंद लाल के गए शुदा विशाल जनाब तु पए वाहे गुरु जी का खालसा वाहे गुरु जी की फतेह वालिए कुल आलम सर्वरे कायनात पतत पावन सतगुरु गरीब नवाज गुरु ग्रंथ साहिब पातशाह जियां दी पावन पवित्र हजूरी अंदर सवाहे मान हो रही गुरु की संगत आप संगत ने सतगुरां दे दरबार विच बैठ के गुरबाणी दे रस भिन्ने कीर्तन शब्द सरवण कीते इस वेले आपां गुरु गोबिंद सिंह महाराज जीआं दे जीवन दी कथा विचार सरवण कर रहे हाँ। सतगुरु पातशाह जी आनंदपुर साहब दी धरती ते बराजे होए ने वख वख सेवादार लंगरां दा प्रबंध करदे पए सारे ही महाराज जी नूं आके दसदे ने मेरा लंगर बहुत वधिया चलदा है मेरे लंगर विच बड़े पकवान बणदे। एक दिन सतगुरु जी अपना भेस बदल के गुरु गोबिंद सिंह महाराज जी एक साधारण सिख बन के अपना रूप बदल के लंगरां नूं वेखण वास्ते चल पए। किसे लंगर दे विच हाले तैयारी शुरू हुई है कोई लंगर हाले बनदा पिया है कोई आखदा मैं अजे पाठ करना है कोई आखदा हाले संगत नहीं आई है। सारिया लंगरां तो महाराज खाली वापस मुड़े फिर भाई नंद लाल जियां दे कोल गए उत्थे जाके जदों भजन किया भाई नंद लाल ने सतगुरां नूं प्रशादा छकाया अगले दिन का दीवान सजिया सतगुरां दे कोल सारिया संगतां आईया फिर सतगुरां ने दसिया भी असी लंगर की परख करन वास्ते गए सी इतिहास बचन आप कल सरवण किते अगे किवें महाराज कृपा कर दिओ अज आप सरवण करांगे आओ मन दे ध्यान नूं टकाईए मिलके आखिए सतनाम
श्री वाहिगुरु साहिब जी। सब सिखन के शुदा जनाई सतगुरु दस दे पै कह लगे भाई जदों असी राती कल लंगरां विच गए ना असी हरेक लंगर दे प्रबंधक नूं जाके ये गल कही है भी सानू भुख बड़ी लगी है असी सफर तो आए हाँ कोई है लंगर विच अन्न प्रशादा ते सानू छकन वास्ते दिओ। महाराज कहन लगे बजन असी कईयां दे नाल हरेक लंगर विच जाके अपनी भुख बारे दसिया है किसके बैठ ना कुछ मुख पाई। पर महाराज कहिंदे भी सानू नहीं किसे ने लंगर विच बैठन दिता ना ही किसी ने आख्या बैठो बैठ के प्रशादा छको सगों सानू लंगर दे दरवाजे विचों ही पिछे मोड़ दिता गया भी नहीं अजे ते प्रशादा बनिया ही नहीं अजे ते तैयार ही नहीं होया। कोई आखदा अजे लंगर खुलन दा समा नहीं होया कोई आखदा अजे संगत नहीं आई है। कहन लगे सानू डाढ़ी भुख लगी है पर किसे भी लांग लंगर दे विचों सानू प्रशादा छकन नू नहीं मिलिया है। उन हम नंद लाल के गए फिर दस दे पै कहिंदे फिर चलदिया चलदिया जो भाई नंद लाल जी ने ना इहदे लंगर विच असी गए जाके इहनू भी पुछया कहन लगे भी सानू प्रशादा छकाओ भाई भुख लगी है। ते सतगुरु कहन लगे भी नंद लाल ने सानू पछाणिया नहीं भी ये गुरु गोबिंद सिंह महाराज हन केवल एक सिख जान के उस वेले भाई नंद लाल ने सुदा विशाल जनाबत भए इहदे कोल भी जाके असी अपनी भुख बारे दसिया भी सानू भुख बड़ी लगी है ते गुरु कहा सिखा जे को है अन्न दा टुकड़ा ते दे असी प्रशादा छक लईए। ਜਦੋਂ ਅਸੀਂ ਭਾਈ ਨੰਦ ਲਾਲ ਜੀ ਨੂੰ ਆਪਣੀ ਭੁੱਖ ਬਾਰੇ ਦੱਸਿਆ ਹੈ ਸੁਨਤ ਪ੍ਰੇਮ ਕਰ ਲੰਗਰ ਗਏ ਉਸ ਵੇਲੇ ਸਤਿਗੁਰੂ ਕਹਿੰਦੇ ਵੀ ਇਹਨੇ ਸਾਡੇ ਤੋਂ ਬਚਨ ਸੁਣਦਿਆਂ ਸਾਰ ਹੀ ਨਾ ਬੜੀ ਛੇਤੀ ਦੌੜ ਕੇ ਲੰਗਰ ਦੇ ਵਿੱਚ ਪਹੁੰਚਿਆ ਹੈ ਤਹਿ ਤੇ ਆਨ ਦੇਤ ਇਹ ਭਇਓ ਇਸ ਨੇ ਲਿਆ ਕੇ ਸਾਨੂੰ ਉਸੇ ਵੇਲੇ ਪ੍ਰਸ਼ਾਦਾ ਦਿੱਤਾ ਕਹਿੰਦੇ ਜਦੋਂ ਅਸੀਂ ਇਹਦੇ ਲੰਗਰ ਵਿੱਚ ਜਾ ਕੇ ਆਖਿਆ ਨਾ ਵੀ ਸਾਨੂੰ ਭੁੱਖ ਲੱਗੀ ਹੈ ਇਹਨੇ ਆਖਿਆ ਵੀ ਬੈਠੋ ਮਹਾਰਾਜ ਜਾਂ ਇਹਨੇ ਆਖਿਆ ਵੀ ਆ ਗੁਰੂ ਕਿਹਾ ਸਿੱਖਾ ਬੈਠ ਕਿਉਂਕਿ ਨੰਦ ਲਾਲ ਨੂੰ ਪਤਾ ਨਹੀਂ ਨਾ ਵੀ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਆਏ ਨੇ ਨੰਦ ਲਾਲ ਨੂੰ ਤਾਂ ਇਹ ਪਤਾ ਵੀ ਇੱਕ ਸਧਾਰਨ ਸਿੱਖ ਆਇਆ ਪਰ ਸਧਾਰਨ ਸਿੱਖ ਨੂੰ ਵੀ ਗੁਰੂ ਦਾ ਜਾਣ ਕੇ ਇਹਨੇ ਸਾਨੂੰ ਬਿਠਾਇਆ ਵੀ ਇੱਥੇ ਬੈਠੋ ਇਹਨੇ ਬੜੀ ਛੇਤੀ ਪ੍ਰਸ਼ਾਦਾ ਸਾਡੇ ਵਾਸਤੇ ਬਣਵਾ ਕੇ ਉਹ ਸਾਨੂੰ ਛਕਾਇਆ ਹੈ ਅਸੀਂ ਕਈ ਲੰਗਰਾਂ ਵਿੱਚ ਗਏ ਹਾਂ ਕਈਆਂ ਸੇਵਾਦਾਰਾਂ ਨੂੰ ਆਖਿਆ ਭੁੱਖ ਲੱਗੀ ਹੈ ਪਰ ਸਾਨੂੰ ਕਿਸੇ ਨੇ ਪ੍ਰਸ਼ਾਦਾ ਨਹੀਂ ਛਕਾਇਆ ਕੋਈ ਆਖਦਾ ਤਿਆਰ ਨਹੀਂ ਹੋਇਆ ਕੋਈ ਆਖਦਾ ਅਜੇ ਟਾਈਮ ਨਹੀਂ ਹੋਇਆ ਕੋਈ ਆਖਦਾ ਤੈਨੂੰ ਇਕੱਲੇ ਨੂੰ ਨਹੀਂ ਛਕਾਉਣਾ ਅਜੇ ਸੰਗਤ ਨਹੀਂ ਆਈ ਹੈ ਅਸੀਂ ਸਾਰਿਆਂ ਲੰਗਰਾਂ ਵਿੱਚ ਭੁੱਖੇ ਮੁੜੇ ਪਰ ਜਦੋਂ ਭਾਈ ਨੰਦ ਲਾਲ ਦੇ ਲੰਗਰ ਵਿੱਚ ਗਏ ਇਹਨੇ ਸਾਨੂੰ ਭੁੱਖਿਆ ਨਹੀਂ ਆਉਣ ਦਿੱਤਾ ਉਸੇ ਵੇਲੇ ਪ੍ਰਸ਼ਾਦਾ ਬਣਾ ਕੇ ਅਤੇ ਸਾਨੂੰ ਛਕਾਇਆ ਹੈ ਇਹਦੇ ਲੰਗਰ ਵਿੱਚ ਸਾਡੀ ਭੁੱਖ ਦੂਰ ਹੋਈ ਹੈ ਸਭ ਸਿੱਖਣ ਕੋ ਸੋ ਦਿਖ ਲਾਇਓ ਮਹਾਰਾਜ ਨੇ ਇਹ ਕੌਤਕ ਨਾ ਸਾਰਿਆਂ ਨੂੰ ਵਿਖਾਇਆ ਕਿਉਂਕਿ ਉਹ ਸਾਰੇ ਹੀ ਸਿੱਖ ਇਹ ਗੱਲ ਕਹਿੰਦੇ ਸਨ ਆ ਕੇ ਵੀ ਮੇਰਾ ਲੰਗਰ ਬੜਾ ਵਧੀਆ ਮਹਾਰਾਜ ਬਣਦਾ ਦੂਜਾ ਆ ਕੇ ਕਹਿੰਦਾ ਮਹਾਰਾਜ ਮੇਰੇ ਲੰਗਰ ਵਿੱਚ ਬੜੇ ਪਕਵਾਨ ਬਣਦੇ ਤੀਜਾ ਆਖਦਾ ਮਹਾਰਾਜ ਮੇਰੇ ਲੰਗਰ 'ਤੇ ਇਹਦੇ ਤੋਂ ਨਾਲ ਜ਼ਿਆਦਾ ਪਕਵਾਨ ਬਣਦੇ ਸਤਿਗੁਰੂ ਕਹਿੰਦੇ ਤੁਸੀਂ ਸਾਨੂੰ ਤੇ ਸਾਰੇ ਹੀ ਆ ਕੇ ਕਹਿੰਦੇ ਹੋ ਵੀ ਸਾਡਾ ਲੰਗਰ ਬੜਾ ਸੋਹਣਾ ਬਣਦਾ ਬੜੇ ਪਕਵਾਨ ਬਣਦੇ ਪਰ ਜਦੋਂ ਅਸੀਂ ਲੰਗਰ ਵਿੱਚ ਛਕਣ ਗਏ ਤੁਹਾਡੇ ਲੰਗਰ ਵਿੱਚੋਂ ਸਾਨੂੰ ਕੁਝ ਨਹੀਂ ਮਿਲਿਆ ਇਹ ਬਚਨ ਮਹਾਰਾਜ ਆਖਦੇ ਹਨ ਇਹ ਜੋ ਅਨ ਜਾਂਚ ਕਰ ਲਿਆਇਓ ਇਹ ਭਾਈ ਨੰਦ ਲਾਲ ਦੇ ਕੋਲੋਂ ਜਦੋਂ ਅਸੀਂ ਮੰਗਿਆ ਕਿ ਭਾਈ ਜੀ ਸਾਨੂੰ ਪ੍ਰਸ਼ਾਦਾ ਛਕਾਓ ਭੁੱਖ ਲੱਗੀ ਹੈ ਇਹਨੇ ਬਚਨ ਮੰਨ ਕੇ ਉਸੇ ਵੇਲੇ ਸਾਡੇ ਵਾਸਤੇ ਪ੍ਰਸ਼ਾਦਾ ਲਿਆਂਦਾ ਹੈ ਨੰਦ ਲਾਲ ਭਾ ਹਮਰੋ ਦਾਤਾ ਤੇ ਸਤਿਗੁਰਾਂ ਨੇ ਫਿਰ ਵਰ ਬਖਸ਼ਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਇਹ ਭਾਈ ਨੰਦ ਲਾਲ ਜੋ ਹੈ ਨਾ ਇਹ ਸਾਡਾ ਦਾਤਾ ਹੈ ਇਹ ਸਾਡਾ ਖਜ਼ਾਨਚੀ ਹੈ ਇਹਦੇ ਲੰਗਰ ਵਿੱਚ ਕਦੇ ਤੋਟ ਨਹੀਂ ਆਵੇਗੀ ਵਰ ਦਿੱਤਾ ਮਹਾਰਾਜ ਨੇ ਇਹਦੇ ਲੰਗਰ ਵਿੱਚੋਂ ਕੋਈ ਭੁੱਖਾ ਨਹੀਂ ਜਾਏਗਾ ਇਹ ਸਾਡਾ ਦਾਤਾ ਹੋਇਆ ਦਾਤ ਵੰਡਣ ਵਾਲਾ ਦੂਜੇ ਤਾਂ ਇਹ ਗੱਲ ਕਹਿੰਦੇ ਵੀ ਮਹਾਰਾਜ ਲੰਗਰ ਦਾ ਖਰਚਾ ਬੜਾ ਅਤੇ ਲਿਆਓ ਸਾਨੂੰ ਮਾਇਆ ਦਿਓ ਉਹ ਤਾਂ ਲੈ ਕੇ ਵਰਤਦੇ ਸਤਿਗੁਰੂ ਕਹਿਣ ਲੱਗੇ ਦਾਤਾ ਹੋਵੇਗਾ ਇਹ ਅੱਗੇ ਵੰਡਿਆ ਕਰੇਗਾ ਇਹ ਮਹਾਰਾਜ ਨੇ ਪਰਖ ਕੀਤੀ ਹੈ ਪਰਖ ਕਰਕੇ ਕਹਿਣ ਲੱਗੇ ਨੰਦ ਲਾਲ ਸਾਡਾ ਦਾਤਾ ਹੈ ਭਗਤ ਭਾਉ ਸੰਤਨ ਮਨ ਰਾਤਾ ਇਹਦੇ ਮਨ ਦੇ ਵਿੱਚ ਪ੍ਰੇਮਾ ਭਗਤੀ ਹੈ ਹੁਣ ਗੁਰਮੁਖੋ ਕੋਈ ਸੰਗਤ ਵਿੱਚੋਂ ਸਾਡੇ ਕੋਲ ਆ ਜਾਵੇ ਪ੍ਰਸ਼ਾਦਾ ਛਕਣਾ ਅਸੀਂ ਬੜੇ ਗੁੱਸੇ ਨਾਲ ਉਹਦੇ ਦੁਆਲੇ ਹੋ ਜਾਈਦਾ
पर जिदे मन विच भावना है ना वो ये गल जानता है भी ये गुरु का सिख है। आए मिल गुर सिख आए मिल तू मेरे गुरु के प्यारे। बचन तो यह भी सिख गुरु का प्यारा उदा सत्कार करना चाहिए जथा शक्त उदी मदद भी करनी चाहिए। पर जे लंगर चलाउन वाला खवाउन वाला अगों क्रोध क्रोध आ जावे गुस्सा आ जावे अगों लड़ाई झगड़ा करे तो फिर बचन ठीक नहीं ना। सतगुरु पातशाह कह लगे जिहदे मन विच प्रेमा भगती है सेवा भी उही करदा। जदों गुरु गोबिंद सिंह महाराज ने प्रशादा मंगिया तो भाई नंद लाल ने हाथ जोड़ के पहला नमस्कार कीती भी तू मेरे गुरु का सिख है तेरा ददारा होया तेरे ददारे विच मैनू गुरु का ददारा हो गया है। पर यह बचन ता ही आखे ना जे उहदे मन विच भावना जे भावना ही ना हुंदी ते बचन किवें कहिंदा। सतगुरु पातशाह कहन लगे इहदे मन विच भाव भावना है और इहदा मन संतां वाला है क्योंकि संतां दा जिहड़ा मन हुंदा ना जन पर उपकारी आए ये संतां दा मन है। संतां दी भावना यह होंदी है भी असीं परोपकार करना जिहड़ा शरण विच जा के तरला करे उहदे वास्ते उह परोपकार करदे ये संतां दा परोपकार है। धन गुरु तेग बहादुर पातशाह नूं आके आखिया ना महाराज धर्म डुबदा पिया आप कृपा करो ते जन परोपकारी आए। गुरु तेग बहादुर पातशाह महाराज परोपकारी ने कहा कोई गल नहीं तुहाडा धर्म बचेगा असीं अपना शरीर भी लिखे ला दें। ਇਹ ਹੈ ਦੂਜੇ ਦੇ ਕੰਮ ਆਉਣਾ ਭਲਾ ਕਰਨਾ ਪਰਉਪਕਾਰ ਕਰਨਾ ਅਤੇ ਜਿਹੜੇ ਸੰਤ ਹੁੰਦੇ ਨੇ ਗੁਰਮੁਖੋ ਉਹ ਵੀ ਭਲਾ ਹੀ ਕਰਦੇ ਪਰਉਪਕਾਰ ਕਰਦੇ। ਜੇ ਕੋਈ ਦੁਨਿਆਵੀ ਬੰਦਾ ਦੁਖੀ ਹੋ ਕੇ ਜਾ ਕੇ ਕੋਈ ਤਰਲਾ ਕਰੇ ਤਾਂ ਉਹਦੇ ਵਾਸਤੇ ਉਹ ਰੱਬ ਦੇ ਅੱਗੇ ਪ੍ਰਾਰਥਨਾ ਕਰਦੇ ਰੱਬ ਦੇ ਅੱਗੇ ਜੋਦੜੀ ਕਰਦੇ ਵੀ ਇਹ ਪਰਮਾਤਮਾ ਇਹਨੂੰ ਬਖਸ਼ ਲਓ। ਇਹ ਸੰਤਾਂ ਦੇ ਲੱਛਣ ਹੁੰਦੇ ਉਹੀ ਲੱਛਣ ਜਿਹੜਾ ਭਾਈ ਨੰਦ ਲਾਲ ਦੇ ਵਿੱਚ ਹੈ। ਭਾਈ ਨੰਦ ਲਾਲ ਨੇ ਆਖਿਆ ਇਹ ਸਿੱਖ ਆਇਆ ਹੈ ਇਹਨੂੰ ਭੁੱਖ ਲੱਗੀ ਹੈ ਇਹਨੂੰ ਪ੍ਰਸ਼ਾਦਾ ਛਕਾਉਣਾ ਚਾਹੀਦਾ ਇਹਨੇ ਸਾਨੂੰ ਭੁੱਖਿਆਂ ਨੂੰ ਰੋਟੀ ਛਕਾਈ ਹੈ ਇਹ ਪਰਉਪਕਾਰ ਕੀਤਾ ਇਸ ਕਰਕੇ ਭਾਈ ਨੰਦ ਲਾਲ ਪਰਉਪਕਾਰੀ ਹੈ ਇਹ ਮਹਾਰਾਜ ਵਰ ਦਿੰਦੇ ਹਨ। ਸ਼ੁੱਧ ਤਨਾ ਦੇਖ ਸਕੈ ਚਿਰ ਭਾਰੋ ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਹ ਕਿਸੇ ਨੂੰ ਭੁੱਖਾ ਨਹੀਂ ਵੇਖ ਸਕਦਾ ਇਹ ਭਾਈ ਨੰਦ ਲਾਲ ਇਹ ਬਹੁਤਾ ਸਮਾਂ ਕਿਸੇ ਨੂੰ ਭੁੱਖਾ ਨਹੀਂ ਵੇਖ ਸਕਦਾ ਇਹਦੇ ਮਨ ਵਿੱਚ ਦਇਆ ਹੈ। ਗੁਰਮੁਖੋ ਜਿੱਥੇ ਦਇਆ ਹੁੰਦੀ ਹੈ ਨਾ ਉਹਦੇ ਹੀ ਮਨ ਨੂੰ ਇਹ ਠੇਸ ਪਹੁੰਚਦੀ ਹੈ ਵੀ ਇਹ ਭੁੱਖਾ ਕਿਉਂ ਹੈ ਅਤੇ ਜਿਹਦਾ ਮਨ ਹੀ ਪੱਥਰ ਹੋਵੇ ਕਠੋਰ ਮਨ ਵਾਲਾ ਜਿਹਦੇ ਮਨ ਵਿੱਚ ਦਇਆ ਹੀ ਕੋਈ ਨਾ ਹੋਵੇ ਉਹਦੇ ਸਾਹਮਣੇ ਭਾਵੇਂ ਰੋਈ ਜਾਓ ਭਾਵੇਂ ਗਿੜਗਿੜਾਈ ਜਾਓ ਜਿੰਨਾ ਮਰਜ਼ੀ ਤਰਲਾ ਕਰੀ ਜਾਓ ਉਹਦਾ ਮਨ ਕੋਈ ਨਹੀਂ ਭਤੀਜਦਾ। ਮਨ ਉਹਦਾ ਭਤੀਜਦਾ ਜਿਹਦੇ ਮਨ ਵਿੱਚ ਦਇਆ ਹੈ ਅਤੇ ਦਇਆ ਗੁਰਮੁਖੋ ਬੰਦਗੀ ਬਿਨਾਂ ਨਹੀਂ ਜੇ ਆਉਂਦੀ। ਜਿਹਦੀ ਬੰਦਗੀ ਹੈ ਨਾ ਜਿਹਦੇ ਕੋਲ ਨਿਤਨੇਮ ਹੈ ਜਿਹਦੇ ਕੋਲ ਨਾਮ ਦੀ ਕਮਾਈ ਹੈ ਦਇਆ ਵੀ ਉਹਦੇ ਮਨ ਵਿੱਚ ਆਉਂਦੀ ਹੈ ਦੂਜੇ ਦੇ ਮਨ ਵਿੱਚ ਦਇਆ ਵੀ ਨਹੀਂ ਆਉਂਦੀ। ਬੰਦਗੀ ਬਿਨਾਂ ਦਇਆ ਕੋਈ ਨਹੀਂ ਹੈ ਅਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਹ ਭਾਈ ਨੰਦ ਲਾਲ ਦੀ ਬੰਦਗੀ ਹੈ ਕਿ ਇਹਦੇ ਮਨ ਵਿੱਚ ਦਇਆ ਹੈ ਜਿਹੜਾ ਕਿਸੇ ਨੂੰ ਭੁੱਖਾ ਨਹੀਂ ਦੇਖ ਸਕਦਾ ਹੈ। ਦੇਖ ਕਰਤ ਸੋਈ ਮਮ ਪਿਆਰੋ ਇਹ ਹੈ ਮੇਰਾ ਪਿਆਰਾ ਇਹ ਹੈ ਮੇਰੇ ਲੰਗਰ ਦਾ ਦਾਤਾ ਜਿਹੜਾ ਐਸਾ ਲੰਗਰ ਬਣਾਉਂਦਾ ਹੈ ਜਿਹਦੇ ਤੋਂ ਸੰਗਤਾਂ ਛਕਦੀਆਂ ਨੇ ਸੰਗਤਾਂ ਨੂੰ ਛਕਾਉਂਦਾ ਹੈ ਇਹ ਸਾਡਾ ਪਿਆਰਾ ਹੈ ਭਾਈ ਨੰਦ ਲਾਲ ਔਰ ਇਹ ਦਾਤਾ ਹੈ ਲੰਗਰ ਵੰਡਣ ਵਾਲਾ। ਸਤਿਗੁਰਾਂ ਨੇ ਐਸੇ ਵਰ ਜਿਹੜੇ ਭਾਈ ਨੰਦ ਲਾਲ ਨੂੰ ਬਖਸ਼ੇ ਹਨ। ਸਿੱਖ ਕੋ ਦੇਖੈ ਸ਼ੁਧਾ ਵਿਸਾਲਾ ਜਦੋਂ ਇਹ ਦੇਖਦਾ ਨਾ ਵੀ ਸਿੱਖ ਕਿਸੇ ਨੂੰ ਭੁੱਖ ਲੱਗੀ ਹੋਈ ਹੈ ਤਿਸੈ ਬਤਾਵੈ ਨਹਿ ਚਿਰ ਕਾਲਾ ਕਹਿਣ ਲੱਗੇ ਤਿਸ ਨੂੰ ਭੋਜਨ ਦੇਣ ਵਿੱਚ ਦੇਰੀ ਨਹੀਂ ਕਰਦਾ। ਹੁਣ ਮੰਨ ਲਓ ਕੋਈ ਭੁੱਖਾ ਆ ਕੇ ਆਖੇ ਵੀ ਮੈਂ ਪ੍ਰਸ਼ਾਦਾ ਛਕਣਾ ਅਤੇ ਛਕਾਉਣ ਵਾਲਾ ਆਖੇ ਵੀ ਪਹਿਲਾਂ ਰਸਤ ਆਵੇਗੀ ਫਿਰ ਮੈਂ ਅੱਗ ਬਾਲਾਂਗਾ ਫਿਰ ਹੌਲੀ ਹੌਲੀ ਤਿਆਰ ਹੋਵੇਗਾ ਫਿਰ ਜਾ ਕੇ ਭੋਗ ਲੱਗੇਗਾ ਫਿਰ ਜਾ ਕੇ ਸੰਗਤ ਆਵੇਗੀ ਫਿਰ ਮੈਂ ਵਰਤਾਵਾਂਗਾ ਅਤੇ ਭੁੱਖਾ ਤਾਂ ਫਿਰ ਬੇਬਲ ਹੋ ਜਾਏਗਾ ਨਾ ਦੁਖੀ ਹੋ ਜਾਏਗਾ। ਪਰ ਭਾਈ ਨੰਦ ਲਾਲ ਐਸੇ ਨੇ ਕਿਸੇ ਦੀ ਭੁੱਖ ਵੇਖ ਹੀ ਨਹੀਂ ਸਕਦੇ ਕਹਿਣ ਲੱਗੇ ਵੀ ਇਹਦੇ ਲੰਗਰ ਵਿੱਚੋਂ ਕੋਈ ਖਾਲੀ ਨਹੀਂ ਮੁੜਦਾ ਹੈ ਜਿਉਂ ਕਿਉਂ ਕਰ ਭੁੱਖਨ ਕੋ ਕਰੇ ਇਹ ਜਿਵੇਂ ਕਿਵੇਂ ਕਰਕੇ ਭਾਵੇਂ ਕਿ ਇਹਨੇ ਦੋ ਚਾਰ ਪ੍ਰਸ਼ਾਦੇ ਉਸੇ ਵੇਲੇ ਸਾਡੇ ਵਾਸਤੇ ਬਣਵਾਏ। ਭਾਈ ਨੰਦ ਲਾਲ ਨੂੰ ਜਦੋਂ ਆਖਿਆ ਨਾ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾ ਕੇ ਵੀ ਭੁੱਖ ਲੱਗੀ ਹੈ ਅਤੇ ਬਚਨ ਆ ਗਿਆ ਇਤਿਹਾਸ ਦੇ ਵਿੱਚ ਵੀ ਉਹਨੇ ਅੱਗੋਂ ਜਵਾਬ ਇਹ ਦਿੱਤਾ ਸੀ ਵੀ ਗੁਰੂ ਕਿਹਾ ਸਿੱਖਾ ਬੈਠ ਜਾ ਆਟਾ ਗੁੰਨਿਆ ਹੋਇਆ ਅਤੇ ਦਾਲ ਵਿੱਚ ਪਾਣੀ ਪਾਇਆ ਹੋਇਆ ਮੈਂ ਥੋੜ੍ਹੇ ਸਮੇਂ ਵਿੱਚ ਤੇਰੇ ਵਾਸਤੇ ਥੋੜ੍ਹੀ ਜਿਹੀ ਦਾਲ ਵੱਖਰੀ ਬਣਾ ਕੇ ਅਤੇ
दो चार प्रशादे तेरे वास्ते मैं छेती उतार दिंदा, बाकी बाद विच बन जाणगे। ते भाई नंद लाल ने इसे तरह ही किया, दो चार प्रशादे छेती नाल बना के, थोड़ी जी दाल बना के ते सतगुरां दे जा के रखी, क्या इन्ना को प्रशादा छक लो तुहाडी भुख दूर हो जाएगी, उस तो मगरों बाकी लंगर बनेगा, फिर दोबारा छक लियो आके। ये बचन भाई नंद लाल ने आखे सन। भावें कि भाई नंद लाल नूं ये नहीं पता भी ये गुरु गोबिंद सिंह आए ने, उहदे वास्ते ते काम सधारण सिख आया है, पर फिर भी वह भुखे नूं जान नहीं दिंदा है। सो सिख मोहे प्रसन्नता धरै। सतगुरु पातशाह महाराज कहन लगे, जिहड़ा साडा सिख संगत की सेवा करदा, साडी प्रसन्नता भी उहदे ते है, साडी खुशी भी उसदे उपर है। अन दान समनाहिन अन। ते सतगुरु पातशाह कहन लगे भी लंगर दे दान वर्गा कोई दूजा दुनिया ते दान नहीं है। जिहड़ा लंगर दा दान है ना, प्रशादे दा, सब तो वड्डा दान है। भुखे दे पेट दे विच अन्न पाउणा ये वड्डा दान है। सतगुरु पातशाह कहन लगे लंगर दा दान, प्रशादे दा दान, अन्न दा दान करना ये सब तो वड्डा दान है, इहदे वर्गा कोई होर दान नहीं है। शुद्धत पिखत ही दे नर धन। कहन लगे जेड़ा व्यक्ति ये वेख लवे भी आ बंदा भुखा है, उन्हूं भुखा जान के उहदे वास्ते प्रशादा बनावे ते उहदा पेट भरे, वह मनुख धन है, वह मनुख धन है। ये गुरु गोबिंद सिंह पातशाह दे बचन है भी कोई भुखा तुहाडे दरवाजे ते आ गया ना, ते उसकी भुख जान के उन्हू प्रशादा जेड़ा बना के वह छका, ताकि उहदी भुख दूर हो जाए, वह तैनू असीस दे के जाए। अजक असी बहुतिया थावां ते पैसे दान करते हैं, आपां किते भी गड्डी ते सफर करिए ना, मंगते मिल जाते, असी मंगतियां नू पैसा दान करते हैं, रुपये कोई 10 रुपया, कोई 20, कोई 100 दिंदा। ये जेड़ा असी रुपया दान करते हाँ, ये असी अगले दे हड्डां दे विच दलिद्र पैदा करते हैं, बैठ के हड्ड हरामी उन्हू हो जाती है भी रोज़ मैनू इन्नी कमाई हुंदी है, मैनू काम करन दी की लोड़ है। अते ये मंगतियां दा बिजनेस चलता पिया, वड्डे वड्डे लोग बच्चियां नू चुक लैंदे, छोटियां छोटियां नू विकलांग बना के उन्हां नू थावां थावां ते, किते भी वड्डा मेला लगा होवे बहुत मंगते उत्थे लिया के उतारे जांदे, उन्हां मंगतियां दी कमाई दा वपार हुंदा है। पर हुंदा तां पिया जे असी करवाउंदे पै, क्योंकि असी उत्थे पैसियां दा दान दिंदे हां, ते जे असी उह पैसियां दी दान दी थां ते उस नू पाणी दा कोई गलास दे दईए, उहदी प्यास बुझ जावे, पैसों की थां ते जे उन्हूं कोई खाण वाली चीज़ दे दईए उहदी भुख दूर हो जावे। पैसा ना दईए, आउण वाले समय विच मंगतियां दी गिनती घटेगी। ये जिहड़ा बिजनेस हो रहा एडा वड्डा अंतरराष्ट्री पद्धर ते ये नहीं होवेगा, बच्चियां नूं चुकिया नहीं जाएगा, विकलांगां दे कोलों थावां थावां ते सड़कां ते सुट के उन्हां कोलों भीख नहीं मंगाई जाए। जे भीख मंगाई जा रही है ते बच्चियां दा अपहरण किया जा रहा है, ये तां किया जा रहा क्योंकि भीख दे विच बहुत वड्डी आमदन है सरमाएदारां नूं। सो जे दान करना ना पैसे की थां ते अगले की लोड़ वेख भी उन्हूं लोड़ की है, नंगा बैठा तो उन्हूं कपड़ा दे दे, पैरों नंगा तो उन्हूं लिया के चप्पल जुत्ती दे दे, पानी पिला दे जां प्रशादा छका दे, तेरा दान भी सफला, उहदे पेट में चला गया, उहदी भुख मिट गई है, उह तैनूं सीस देवेगा, ते जिहड़ा ये काला बाजारी हो रही है ये भी खत्म हो जाएगी हौली हौली। सानू इस पासे ध्यान देना चाहिए, ऐसे दान तो बचना चाहिए। पर जिहड़ा असी जान बुझ के अन्ने वाह एवें ही दान करी जांदे, ओह अड्डी असी हड हरामी पैदा करदे आ। अपने घरां दे विच प्रोग्रामां ते खंड पाठ साहिब दे भोग पैंदे ना, किन्ने किन्ने मंगते दरवाजे ते आ जांदे, उन्नी संगत नहीं है जिन्ने मंगते दरवाजे ते खलोते होए, और वह चंगे भले नरोए शरीरां दे, तगड़े शरीरां दे, उन्हां नूं असी आत पाई है इस तरह का मंग के खाण की। ना दान दोगे आपे कम करे, मेहनत करे, दान उत्थे देना है जिथे कोई लोड़वंद है, रजे नूं कादा दान देना। असी डर जाते भी ये कोई शराफ ना दे जाए, ऐसा ना शराफ कोई दे सकता ना किसी का लगता। रो विचार महाराज कहन लगे भुखा देख के उन्हूं अन्न का दान कर, जे कोई आ गया ना मंगण वाला नूं आ बैठ भाई प्रशादा छकला, जे कोई होर मिल गया तैनूं लै भाई पानी पीला, असी तो यह भी दे सकते,
ਇਹਦੇ ਨਾਲ ਮੰਗਤਿਆਂ ਦੀ ਗਿਣਤੀ ਘਟੇਗੀ, ਮੰਗਤਿਆਂ ਦਾ ਸ਼ੋਸ਼ਣ ਹੁੰਦਾ ਉਹ ਖਤਮ ਹੋਵੇਗਾ, ਬੱਚੇ ਸਾਡੇ ਸੁਰੱਖਿਅਤ ਰਹਿਣਗੇ ਅਤੇ ਸਾਡਾ ਹਰਾਮੀ ਪੈਦਾ ਨਹੀਂ ਹੋਵੇਗੀ। ਰੋਹ ਵਿਚਾਰ, ਸਤਿਗੁਰਾਂ ਨੇ ਦਾਨ ਕਰਨਾ ਦੱਸਿਆ ਪਰ ਕਿਹਾ ਵੀ ਅੰਨ ਵਰਗਾ ਦਾਨ ਕੋਈ ਨਹੀਂ ਹੈ। ਭੁੱਖੇ ਨੂੰ ਵੇਖ ਕੇ ਪ੍ਰਸ਼ਾਦਾ ਛਕਾ ਦੇ, ਪਿਆਸੇ ਨੂੰ ਵੇਖ ਕੇ ਪਾਣੀ ਪਿਲਾ ਦੇ, ਨੰਗੇ ਨੂੰ ਵੇਖ ਕੇ ਬਸਤਰ ਦੇ, ਐਸੀ ਸੇਵਾ ਕਰਿਆ ਕਰ। ਸ਼ੁੱਧ ਤਪਿਖਤ ਹੀ ਦੇ ਨਰ ਧਨ। ਜਿਹੜਾ ਵਿਅਕਤੀ ਕਿਸੇ ਦੂਜੇ ਨੂੰ ਭੁੱਖਿਆ ਦੇਖ ਕੇ ਆਪਣੇ ਕੋਲੋਂ ਦਿੰਦਾ ਹੈ ਅੰਨ ਦਾ ਦਾਨ, ਵੀ ਇਹ ਭੁੱਖਾ ਹੈ ਇਹਨੂੰ ਪ੍ਰਸ਼ਾਦਾ ਛਕਾ ਦਿਆਂ। ਮਹਾਰਾਜ ਕਹਿਣ ਲੱਗੇ ਉਹ ਵਿਅਕਤੀ ਧਨ ਹੈ, ਉਹ ਧਨ ਹੈ, ਉਹ ਦੁਨੀਆਂ 'ਤੇ ਆਇਆ ਸਫਲਾ ਹੈ, ਜਿਹਦੇ ਮਨ ਵਿੱਚ ਐਸੀ ਦਇਆ ਹੈ। ਅੰਨਦਾਨ ਸਮੋਂ ਵਿਚਾਰੇ, ਅਤੇ ਗੁਰਮੁਖੋ ਅੰਨਦਾਨ ਕਰਨ ਵੇਲੇ ਸਮਾਂ ਵਿਚਾਰਨ ਦੀ ਲੋੜ ਨਹੀਂ ਹੈ। ਕੁਝ ਇਹੋ ਜਿਹਾ ਕਰਮਕਾਂਡੀ ਗ੍ਰੰਥ ਨੇ ਜਿਨ੍ਹਾਂ ਵਿੱਚ ਕਰਮਕਾਂਡ ਲਿਖਿਆ ਵੀ ਇਸ ਵੇਲੇ ਆਹ ਦਾਨ ਕਰਨਾ, ਖਾਸ ਕਰਕੇ ਜਿਹੜੇ ਹਿੰਦੂ ਮਤ ਦੇ ਗ੍ਰੰਥ ਨੇ ਨਾ ਉਹਨਾਂ ਵਿੱਚ ਇਹ ਗੱਲਾਂ ਲਿਖੀਆਂ ਵੀ ਸੂਰਜ ਚੜ੍ਹਨ ਤੋਂ ਪਹਿਲਾਂ ਇਹ ਦਾਨ ਕਰਨਾ, ਬਾਅਦ ਵਿੱਚ ਇਹ ਦਾਨ ਕਰਨਾ, ਦੁਪਹਿਰੇ ਇਹ ਦਾਨ ਕਰੋ, ਖੱਬਾ ਪੈਰ ਅੱਗੇ ਕਰੋ, ਸੱਜਾ ਹੱਥ ਅੱਗੇ ਕਰੋ, ਇਸ ਤਰ੍ਹਾਂ ਦਾ ਬੜਾ ਕੁਝ ਲਿਖਿਆ। ਪਰ ਮਹਾਰਾਜ ਕਹਿਣ ਲੱਗੇ ਅੰਨ ਦਾ ਦਾਨ ਕਰਨ ਵੇਲੇ ਸਮੇਂ ਦੀ ਵਿਚਾਰ ਨਹੀਂ ਕਰਨੀ ਹੈ ਵੀ ਹੁਣ ਦਿਨ ਚੜ੍ਹਿਆ ਕਿ ਨਹੀਂ ਚੜ੍ਹਿਆ, ਸੂਰਜ ਚੜ੍ਹਿਆ ਕਿ ਨਹੀਂ ਚੜ੍ਹਿਆ, ਖੱਬਾ ਹੱਥ ਹੈ ਕਿ ਸੱਜਾ ਹੱਥ ਹੈ, ਇਹਨਾਂ ਭਰਮਾਂ ਵਿੱਚ ਨਹੀਂ ਪੈਣਾ। ਅੰਨ ਦਾਨ ਕਰਨ ਵੇਲੇ ਸਮੇਂ ਦੀ ਵਿਚਾਰ ਨਹੀਂ ਕਰਨੀ। ਤੇਰੇ ਦਰ 'ਤੇ ਕੋਈ ਭੁੱਖਾ ਖਲੋਤਾ ਅਤੇ ਤੂੰ ਆਖੇ ਵੀ ਨਹੀਂ ਅਜੇ ਤਾਂ ਉਹ ਮੂਰਤ ਹੀ ਨਹੀਂ ਨਿਕਲਿਆ ਮੇਰੇ ਦਾਨ ਕਰਨ ਵਾਲਾ, ਅਤੇ ਭੁੱਖੇ ਦੀ ਜਾਨ ਨਿਕਲਦੀ ਪਈ ਹੈ, ਭੁੱਖਾ ਦੇ ਕੇ ਮਹੂਰਤ ਦੀ ਵਿਚਾਰ ਨਾ ਕਰ, ਸਮੇਂ ਦੀ ਵਿਚਾਰ ਨਾ ਕਰ, ਭੁੱਖੇ ਨੂੰ ਉਸ ਵੇਲੇ ਅੰਨ ਦਾ ਦਾਨ ਕਰ। ਰਹਿਣ ਕਿਦੋਂ ਦਿਨ ਸਾਂਝ ਸਕਾਰ, ਨਾ ਇਹ ਵੇਖਣਾ ਵੀ ਹੁਣ ਸਵੇਰ ਚੜ੍ਹੀ ਹੈ, ਨਾ ਵੇਖਣਾ ਵੀ ਹੁਣ ਸ਼ਾਮ ਪਈ ਹੈ। ਸਾਡੇ ਮਨ ਵਿੱਚ ਵਿਚਾਰ ਆ ਜਾਂਦੀ ਹੈ ਇਹ ਸਵੇਰੇ ਸਵੇਰੇ ਮੰਗਤਾ ਆ ਗਿਆ, ਇਹਨੂੰ ਦੇਵਾਂਗੇ, ਕਿਤੇ ਹੋਰ ਨਾ ਕੋਈ ਆ ਜਾਵੇ, ਤੀਜਾ ਨਾ ਆ ਜਾਵੇ, ਚੌਥਾ ਨਾ ਆ ਜਾਵੇ, ਸਾਰਾ ਦਿਨ ਮੰਗਤੇ ਹੀ ਆਉਂਦੇ ਰਹਿਣਗੇ। ਐਸੀ ਵਿਚਾਰ ਨਹੀਂ ਕਰਨੀ ਹੈ, ਇਹ ਭਰਮ ਨੇ ਸਾਡੇ ਮਨ ਵਿੱਚ ਪਏ ਹੋਏ, ਕੀ ਪਤਾ ਉਹ ਰਾਤ ਦਾ ਭੁੱਖਾ ਹੋਵੇ ਜਿਹੜਾ ਤੇਰਾ ਦਰਵਾਜ਼ਾ ਖੁੱਲ੍ਹਣ ਦਾ ਇੰਤਜ਼ਾਰ ਕਰਦਾ ਪਿਆ ਵੀ ਇੱਥੋਂ ਮੈਨੂੰ ਖੈਰਾਤ ਮਿਲੇਗੀ। ਹੋ ਸਕਦਾ ਉਹ ਸਾਰੇ ਦਿਨ ਦਾ ਭੁੱਖਾ ਹੋਵੇ, ਹੁਣ ਤੇਰੇ ਦਰਵਾਜ਼ੇ 'ਤੇ ਪਹੁੰਚਿਆ ਹੋਵੇ। ਅੰਨ ਦਾ ਦਾਨ ਕਰਨ ਵੇਲੇ ਰਾਤ ਜਾਂ ਦਿਨ ਦੀ ਵਿਚਾਰ ਨਹੀਂ ਕਰਨੀ ਵੀ ਦਿਨ ਨਹੀਂ ਚੜ੍ਹਿਆ, ਰਾਤ ਨਹੀਂ ਪਈ ਹੈ, ਆਹ ਸਮਾਂ ਨਹੀਂ ਹੋਇਆ, ਚੰਗਾ ਮਹੂਰਤ ਨਹੀਂ ਹੈ, ਇਸ ਗੱਲ ਦੀ ਵਿਚਾਰ ਨਹੀਂ ਕਰਨੀ ਹੈ। ਦਰਸ ਆਦਿ ਜੇ ਪਰਬ, ਅਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਕਿਸੇ ਦਿਨ ਤਿਉਹਾਰ ਦਾ ਵੀ ਧਿਆਨ ਨਹੀਂ ਰੱਖਣਾ ਵੀ ਅੱਜ ਪੁੰਨਿਆ, ਅੱਜ ਮੱਸਿਆ, ਅੱਜ ਦਸਵੀਂ ਹੈ, ਅੱਜ ਪੰਚਵੀਂ ਹੈ। ਸਾਡੇ ਸਿੱਖ ਤਾਂ ਇਹਨਾਂ ਗੱਲਾਂ ਵਿੱਚ ਹੀ ਪੈ ਗਏ, ਅਸੀਂ ਤਾਂ ਪ੍ਰਸ਼ਾਦਾ ਦਸਵੀਂ ਨੂੰ ਛਕਾਵਾਂਗੇ, ਦਸਵੀਂ ਦਾ ਖਾਸ ਮਹੱਤਵ ਵੱਖਰਾ ਜਾਣ ਲਿਆ, ਪੰਜਵੀਂ ਦਾ ਵੱਖਰਾ ਜਾਣ ਲਿਆ, ਮੱਸਿਆ ਦਾ ਵੱਖਰਾ ਜਾਣ ਲਿਆ, ਪੁੰਨਿਆਂ ਦਾ ਵੱਖਰਾ ਜਾਣਿਆ। ਨਹੀਂ, ਅੰਨ ਦਾ ਦਾਨ ਕਰਨ ਵੇਲੇ ਤੈਨੂੰ ਕਿਸੇ ਦਿਨ ਦੀ ਵਿਚਾਰ ਕਰਨ ਦੀ ਲੋੜ ਨਹੀਂ ਹੈ ਵੀ ਹੁਣ ਆਹ ਦਿਨ ਚੱਲਦਾ ਪਿਆ, ਹੁਣ ਨਰਾਤੇ ਚੱਲਦੇ ਪਏ ਨੇ, ਹੁਣ ਮੈਂ ਆਹ ਚੀਜ਼ ਦਾਨ ਕਰਦਿਆਂ, ਹੁਣ ਸ਼ਰਾਧ ਚੱਲਦੇ ਪਏ ਨੇ, ਸ਼ਰਾਧ ਵਾਲੇ ਜਦੋਂ ਦਿਨ ਚੱਲਦੇ ਲੋਕ ਅੰਨ ਦਾ ਦਾਨ ਕਰੀ ਜਾਂਦੇ, ਅੰਨ ਖਵਾਈ ਜਾਂਦੇ। ਇਸੇ ਤਰ੍ਹਾਂ ਮੰਦਰਾਂ ਦੇ ਵਿੱਚ ਕੰਜਕਾਂ ਦੀ ਪੂਜਾ ਹੁੰਦੀ ਹੈ, ਜਿਸ ਦਿਨ ਉਹ ਦਿਨ ਆ ਜਾਂਦਾ ਰੱਜਿਆਂ ਬੱਚਿਆਂ ਨੂੰ ਹੋਰ ਰਜਾਈ ਜਾਂਦੇ ਭਾਵੇਂ ਉਹ ਬਿਮਾਰ ਹੋ ਜਾਣ। ਅੰਨ ਦਾ ਦਾਨ ਤੂੰ ਸਦਾ ਹੀ ਕਰ ਸਕਦਾ, ਹਰ ਵੇਲੇ ਕਰ ਸਕਦਾ, ਉਹ ਵੀ ਲੋੜਵੰਦ ਵੇਖ ਕੇ। ਜ਼ਰੂਰੀ ਇਹ ਨਹੀਂ ਵੀ ਮੱਸਿਆ ਵਾਲੇ ਦਿਨ ਹੀ ਅੰਨ ਛਕਾਉਣਾ, ਪੁੰਨਿਆਂ ਵਾਲੇ ਦਿਨ ਹੀ ਛਕਾਉਣਾ, ਜਾਂ ਇਹ ਕੰਜਕਾਂ ਦਾ ਦਿਨ ਹੈ ਅੱਜ ਤਾਂ ਛਕਾਉਣਾ, ਨਹੀਂ, ਇਸ ਗੱਲ ਦੀ ਵਿਚਾਰ ਨਹੀਂ ਕਰਨੀ ਗੁਰੂ ਕੇ ਸਿੱਖ ਨੇ। ਭੁੱਖਾ ਤੇਰੇ ਦਰਵਾਜ਼ੇ 'ਤੇ ਜਦੋਂ ਕੋਈ ਆ ਜਾਵੇ, ਦਿਨ ਤਿਉਹਾਰ ਦੀ ਵਿਚਾਰ ਕੀਤੇ ਬਿਨਾਂ ਉਸਨੂੰ ਪ੍ਰਸ਼ਾਦੇ ਦਾ ਦਾਨ ਕਰਨਾ ਕਰ। ਨਹਿਨ ਪ੍ਰਤੀਖੈ ਤਿਆਗੈ ਸਰਵ, ਅਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਨਾ ਹੀ ਕਿਸੇ ਦੀ ਉਡੀਕ ਕਰਨੀ ਹੈ। ਅੱਜ ਕੋਈ ਖਾਸ ਦਿਨ ਹੈ, ਮੈਂ ਪਹਿਲਾਂ ਹੀ ਪ੍ਰਸ਼ਾਦਾ ਬਣਾ ਕੇ ਦਰਵਾਜ਼ੇ 'ਤੇ ਰੱਖ ਲਵਾਂ, ਮੈਂ ਇਸ ਦਿਨ ਨੂੰ ਦਾਨ ਕਰਨਾ ਹੈ, ਨਹੀਂ ਕਿਸੇ ਦਿਨ ਦੀ ਉਡੀਕ ਵੀ ਨਹੀਂ ਕਰਨੀ ਹੈ। ਜਦੋਂ ਕੋਈ ਖਾਸ ਦਿਨ ਹੈ ਹੀ ਨਹੀਂ ਫਿਰ ਉਡੀਕ ਕਾਹਦੀ ਕਰਨੀ। ਜਦੋਂ ਵੀ ਤੇਰੇ ਦਰ 'ਤੇ ਕੋਈ ਆਉਂਦਾ ਹੈ, ਨਾ ਉਹਦੀ ਉਡੀਕ ਕਰ ਵੀ ਆਵੇ, ਅਤੇ ਨਾ ਆਏ ਹੋਏ ਨੂੰ ਭੁੱਖੇ ਨੂੰ ਖਾਲੀ ਮੋੜ, ਭੁੱਖੇ ਨੂੰ ਜ਼ਰੂਰ ਅੰਨ ਛਕਾ, ਪ੍ਰਸ਼ਾਦਾ ਛਕਾ। ਨਾ ਉਡੀਕ ਕਰਨੀ ਹੈ, ਨਾ ਦਿਨ ਤਿਉਹਾਰ ਦੀ ਵਿਚਾਰ ਕਰਨੀ ਹੈ। ਪਾਤਰ ਅਪਾਤਰ ਨਾ ਹਿਰਦ ਕੋਈ, ਅਤੇ ਨਾ ਹੀ ਇਹ ਵੇਖਣਾ ਵੀ ਇਹ ਬੰਦਾ ਯੋਗ ਹੈ, ਵੀ ਇਹਨੇ ਚੰਗੇ ਕੱਪੜੇ ਪਾਏ ਨੇ, ਬੜਾ ਲਿਸ਼ਕਿਆ ਨਹਾਤਾ ਧੋਤਾ, ਹਾਂ ਇਹਨੂੰ ਮੈਂ ਛਕਾਵਾਂ, ਜਾਂ ਆਹ ਬੰਦਾ ਬ੍ਰਾਹਮਣ ਹੈ, ਆਹ ਬੰਦਾ ਪੰਡਿਤ ਹੈ, ਇਹਨੂੰ ਮੈਂ ਛਕਾ ਦਿਆਂ। ਦੂਜਾ ਆ ਗਿਆ, ਇਹਨੇ ਮੈਲੇ ਕੁਚਾਲੇ ਕੱਪੜੇ ਪਾਏ ਨੇ, ਇਹਦੀ ਸਾਫ਼ ਸਫਾਈ ਨਹੀਂ ਹੈ, ਗੰਦਾ ਮਲੀਨ ਹੈ, ਇਹਨੂੰ ਮੈਂ ਨਹੀਂ ਛਕਾਵਾਂਗਾ। ਇਹ ਬੰਦਾ ਖਾਣ ਦੇ ਯੋਗ ਹੈ, ਇਹ ਨਹੀਂ ਖਾਣ ਦੇ ਯੋਗ,
इस गल की भी विचार नहीं करनी, वह किसी भी जात का होवे, किसी भी धर्म का होवे, वह मैला है कि साफ सुथरा गल तो भुखदी है, उहदी भुख नूं वेख के उहनूं प्रशादा छकाउण दा वड्डा दान करना है। पर दान उत्थे करना जिथे लोड़ है, जिथे पता भी इहनूं भुख लगी है, इस वेले इहदी जिंदगी रोटी है, उत्थे प्रशादे दा दान कर। ऊच नीच कैसो नर होए, ते महाराज कहण लगे वह बंदा उच्ची जाति दा कि नीवी जाति दा, इह नहीं वेखणा भी इहदी जात की है, इहदी गोत की है, इहदा धर्म की है। धर्म तो परे हो के, जात तो परे हो के उसनु अन्न दा दान कर। यह नहीं वेखना भी ये बंदा बड़ा अमीर है, इनू छका दें, यह बड़ा गरीब है, इनू रहन दें। नहीं, अमीरी ते गरीबी भी नहीं देखनी है। भुख देख के अगले नू अन्न दा दान कर। देखत शुद्धत अन्न को दे, ते जेड़ा भुखे नू वेख के, भुख वेख के अन्न दा दान दिंदा है, सकल दान ते फल अदके। सतगुरु पातशाह कहन लगे ये है सारियां दाना तो वड्डा दान, जिन्हों आप कह सकते हैं महादान, ये वर्गा दान कोई नहीं है। बड़े बड़े मंदिरों के विच, बड़िया बड़िया मसीतों के विच, धार्मिक स्थानों पर बड़ा बड़ा दुध चढ़दा, बड़ा बड़ा अन्न चढ़दा, उस अन्न का उस दुध का व्यापार हुंदा, असी वेखा वाकी उहदे विच लगे हुए हैं, वो वेस्ट जा रहा। जिथे व्यापार हो रहा, व्यापार की जगह पर किसी भुखे नू पिला, जिहड़ा लोड़वंद है ना उहनू दे, उहदी दुआ लै। जदों भुखे दे पेट विच अन्न जाएगा, वह दुआ देवेगा, परमात्मा तेरा भला करे, उहदी असीस लगेगी। दिओ सज्जना असीसड़ियां, ज्यों होवै साहिब सुन असीस दित्ती परमात्मा नाल मिलाउंदी है। ते जे असी धार्मिक स्थान वेख के उत्थे ही बोरियां चाढ़ी गए, तो उत्थे उहदा व्यापार होई गया अन्न दा, तो उहदा लाभ की होया? उह ते फिर चोर आपां आप बिठाए ना, लिया के बैठो भाई इत्थे आ के, असी चढ़ा देंदे तुसी लै जाओ। किसी भी स्थान नूं इस तरह का ना बना, किसी गरीब नूं वेख के उन्हों अन्न दा दान, पानी दा, जो भी दान की लोड़ करना कर, ये वर्गा कोई दान नहीं है। सब तो वड्डा दान है जिंदगी दा दान, ते जिंदगी जिहड़ी है अन्न दे आसरे चलती है। साढ़े त्रै मन देहुरी चलै पानी अन्न, जिवें गड्डी तेल ते चलती है ना, साडा शरीर अन्न दे आसरे चलता। अन्न मिलेगा तो शरीर तुरेगा, नहीं मिलेगा तो शरीर खत्म हो जाएगा। ये जिंदगी दा दान है अन्न दान करना, इहदे वर्गा कोई वड्डा दान नहीं है। मम सिख प्यारो देग जो करे, सतगुरु पातशाह कहन लगे जेड़ा साडा सिख देग बनाउंदा, देग तो भाव है भी लंगर बनाउंदा, जेड़ा प्रशादा बनाउंदा है, शुद्धत डरन की शुदा सुख है, ते ओह भुखे दी वेख के भुख नूं दूर करे, भी इह बंदा भुखा है, इहनूं भुख लगी है, ते उहदी भुख दे दूर वास्ते लंगर जेड़ा ना भुखियां वास्ते आ, रजियां वास्ते नहीं। गुरु नानक देव महाराज तुरे जाते ना भाई बाला जी नूं नाल लै के, ते रस्ते विच साधु बैठे, संतरेन वर्गे महात्मा, ते जाके पुछिया, कहन लगे जी असीं ते कई दिनां दे भुखे हाँ, ते सतगुरां ने उन्हां वास्ते प्रशादे लंगर बना के उन्हां नूं छकाया। आपां इतिहास विच बचन सरवण करदे हां भी भुखे साधुआं नूं प्रशादा छकाया, पर रजियां नूं ते नहीं ना छकाया, छकाया ते भुखियां नूं। आपां की करदे हां, असीं ते लंगर दी परिभाषा ही बदल दित्ती है। लंगर कहदा दाल प्रशादे दा लंगर है, ते असीं उस लंगर विच जलेब भी पा दिते, लड्डू भी पा दिते, बूंदी बदाना पनीर पता नहीं की कुछ पा, लंगर दूं एक होटल वर्गा बना दिता। सड़क दे उपर रस्से बन बन के लोकां नूं डक डक के, एक बंदा गड्डी ते आ रहा रजिया होया, उन्हों भी डकया गया, दूजियां का भी टाइम खराब किया, वो मगर जोड़े होर लैन में लगे हुए। जिन्हों भुख लगी है उन्हों रोकण की लोड़ नहीं, आपे रोके उन्हें छक लेना, जिन्हों प्यास लगी है उन्हें बिना रोकण तो पानी पी लेना, तो जिन्हों भुख ते प्यास नहीं ना लगी उहदे वास्ते जिन्हें मर्जी रस्से बन के यतन कर लो, तां भी नहीं खाएगा। अन्न भुखियां वास्ते है, रजियां नूं रजाउण वास्ते नहीं। तो लंगर है गुरु का दाल प्रशादे का, असीं ते वाह वाह खटन वास्ते लंगर विच बड़ा कुछ बना दिता, बड़ा कुछ पा दिता। अमीर आदमी दे इस तरह के कौतक वेख के गरीब नूं परेशानी हुंदी है भी मैं कल नूं करांगा, मैं किस तरह करांगा। गरीब दे वास्ते वो मुश्किल का समा बन गया।
ਲੰਗਰ ਗਰੀਬਾਂ ਦੇ ਛਕਣ ਵਾਸਤੇ ਆ, ਲੋੜਵੰਦਾਂ ਦੇ। ਮਹਾਰਾਜ ਨੇ ਲੋੜਵੰਦਾਂ ਨੂੰ ਖਵਾਇਆ, ਰਜਿਆਂ ਨੂੰ ਨਹੀਂ ਖਵਾਇਆ। ਅਸੀਂ ਰਜਿਆਂ ਨੂੰ ਖਵਾਉਂਦੇ ਹਾਂ ਅਤੇ ਲੰਗਰ ਉੱਥੇ ਛਕਾਉਣਾ ਜਿੱਥੇ ਲੰਗਰ ਦੀ ਕਦਰ ਹੈ। ਇਹ ਨਹੀਂ ਵੀ ਤੁਹਾਡਾ ਲੰਗਰ ਛਕ ਕੇ ਕੋਈ ਤੁਹਾਡੇ ਸਿਰ 'ਤੇ ਜੁੱਤੀਆਂ ਮਾਰੀ ਜਾਵੇ। ਦੁਨੀਆ ਦੀ ਵਾਹ ਵਾਹ ਤੋਂ ਵੀ ਬਚਣਾ ਹੈ। ਦੁਨੀਆ ਸਾਨੂੰ ਸੰਸਾਰ ਦਾ ਲਾਂਗਰੀ ਬਣਾਉਣਾ ਚਾਹੁੰਦੀ ਹੈ ਵੀ ਅਸੀਂ ਲਾਂਗਰੀ ਹਾਂ, ਲੰਗਰ ਖਵਾਉਣ ਵਾਲੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਸਾਨੂੰ ਲਾਂਗਰੀ ਨਹੀਂ ਬਣਾਇਆ, ਉਹਨਾਂ ਨੇ ਸਾਨੂੰ ਬਾਦਸ਼ਾਹ ਬਣਾਇਆ। ਲੰਗਰ ਦੇ ਨਾਲ ਸਾਨੂੰ ਉਹਨਾਂ ਵਿੱਦਿਆ ਵੀ ਦਿੱਤੀ ਹੈ, ਦੁਨਿਆਵੀ ਪੜ੍ਹਾਈ, ਗੁਰਮਤ ਦੀ ਪੜ੍ਹਾਈ। ਲੰਗਰ ਦੇ ਨਾਲ ਨਾਲ ਸਾਨੂੰ ਉਹਨਾਂ ਨੇ ਸ਼ਸਤਰ ਵਿੱਦਿਆ ਵੀ ਦਿੱਤੀ ਹੈ, ਸੂਰਮਾ ਵੀ ਬਣਾਇਆ, ਸਿਪਾਹੀ ਵੀ ਬਣਾਇਆ। ਪਰ ਅੱਜ ਸਾਡੀ ਕੌਮ ਦਾ ਧਿਆਨ ਕੇਵਲ ਲੰਗਰ ਵੱਲ ਹੈ। ਅਸੀਂ ਦੁਨੀਆ ਦੇ ਸਾਹਮਣੇ ਲਾਂਗਰੀ ਹੋ ਕੇ ਪੇਸ਼ ਹੋ ਰਹੇ ਹਾਂ। ਲੰਗਰ ਛਕਾਓ ਤਾਂ ਚੰਗੇ ਨੇ, ਵਧੀਆ ਕੌਮ ਹੈ, ਪਰਉਪਕਾਰੀ ਕੌਮ ਹੈ, ਹੱਕ ਮੰਗ ਲਓ ਅਤੇ ਇਹ ਦੇਸ਼ ਵਿੱਚ ਪਾੜਾ ਪਾਉਂਦੇ, ਖਾਤਮਾ ਕਰਦੇ। ਫਿਰ ਇਹ ਫਤਵਾ ਦਿੱਤਾ ਜਾਂਦਾ, ਲੰਗਰ ਉੱਥੇ ਛਕਾਓ ਜਿੱਥੇ ਕਦਰ ਹੈ, ਜਿੱਥੇ ਲੋੜ ਹੈ। ਰਜਿਆਂ ਨੂੰ ਛਕਾਉਣ ਦੀ ਲੋੜ ਨਹੀਂ, ਇਹ ਮਹਾਰਾਜ ਦਾ ਸਿਧਾਂਤ ਹੈ। ਸਭ ਦਾਨਨ ਤੇ ਉੱਤਮ ਦਾਨ, ਮਹਾਰਾਜ ਕਹਿਣ ਲੱਗੇ ਸਾਰਿਆਂ ਦਾਨਾਂ ਤੋਂ ਉੱਤਮ ਦਾਨ ਅੰਨ ਦਾ ਦਾਨ ਹੈ। ਭਾਵੇਂ ਕੋਈ ਸੋਨਾ ਦਾਨ ਕਰੇ, ਚਾਂਦੀ ਦਾਨ ਕਰੇ, ਜ਼ਮੀਨ ਦਾਨ ਕਰੇ, ਪੈਸਾ ਦਾਨ ਕਰੇ, ਪਰ ਇਹਨਾਂ ਸਾਰੇ ਦਾਨਾਂ ਨਾਲੋਂ ਵੱਡਾ ਦਾਨ ਜਿਹੜਾ ਉਹ ਅੰਨ ਦਾ ਦਾਨ ਹੈ। ਇਹ ਦਾਨ ਵਰਗਾ ਉਹ ਦਾਨ ਨਹੀਂ ਹੈ। ਸਭ ਦੀਏ ਬਚਤ ਹੈ ਪ੍ਰਾਨ, ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਸੋਨੇ ਚਾਂਦੀ ਦੇ ਨਾਲ ਤੇ ਬੰਦਾ ਅਮੀਰ ਹੋ ਜਾਏਗਾ, ਪਰ ਜਾਨ ਨਹੀਂ ਬਚੇਗੀ। ਜਾਨ ਵਾਸਤੇ ਅੰਨ ਜ਼ਰੂਰੀ ਹੈ, ਇਸ ਕਰਕੇ ਅੰਨ ਦਾ ਦਾਨ ਕਰੇਗਾ, ਇਹਦੇ ਨਾਲ ਅਗਲੇ ਦੀ ਜ਼ਿੰਦਗੀ ਬਚਦੀ ਹੈ। ਇਸ ਕਰਕੇ ਸਭ ਤੋਂ ਵੱਡਾ ਦਾਨ ਅੰਨ ਦਾ ਹੈ। ਕਿਉਂਤੇ ਇਸ ਸਮਾਨ ਹੈ ਅੰਨ, ਮਹਾਰਾਜ ਕਹਿਣ ਲੱਗੇ ਇਸ ਕਰਕੇ ਅੰਨ ਦੇ ਸਮਾਨ ਕੋਈ ਦੂਜਾ ਦਾਨ ਨਹੀਂ ਹੈ, ਇਹ ਆਪਣੇ ਮਨ ਵਿੱਚ ਸਮਝ ਲੈਣਾ ਕਰ। ਮਹਾਂ ਫਲ ਸਿੱਖ ਸੁਜਾਨ, ਇਸ ਕਰਕੇ ਹੇ ਸਿਆਣੇ ਸਿੱਖੋ, ਜਿਹੜਾ ਅੰਨ ਦਾ ਦਾਨ ਕਰਦਾ ਹੈ, ਅੰਨ ਦਾ ਦਾਨ ਵੀ ਉੱਥੇ ਕਰਨਾ ਜਿਵੇਂ ਹੁਣੇ ਬਚਨ ਆਪਾਂ ਸਰਵਣ ਕੀਤਾ ਵੀ ਜਿੱਥੇ ਭੁੱਖ ਲੱਗੀ ਹੈ, ਜਿੱਥੇ ਲੋੜਵੰਦ ਹੈ, ਭੁੱਖੇ ਨੂੰ ਪ੍ਰਸ਼ਾਦਾ, ਪਿਆਸੇ ਨੂੰ ਪਾਣੀ, ਅਤੇ ਚੜ੍ਹ ਕੇ ਆਏ ਨੂੰ ਤੇਗ ਅਤੇ ਭੁੱਖੇ ਨੂੰ ਦੇਗ, ਇਹ ਮਹਾਰਾਜ ਦਾ ਸਿਧਾਂਤ ਹੈ। ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਸਭ ਤੋਂ ਵੱਡਾ ਇਹ ਮਹਾਤਮ ਹੈ ਲੰਗਰ ਦਾ, ਪਰ ਉਸ ਜਗ੍ਹਾ 'ਤੇ ਜਿੱਥੇ ਇਸ ਲੰਗਰ ਦੀ ਲੋੜ ਹੈ। ਸ੍ਰੀ ਮੁਖ ਤੇ ਮਹਿਮਾ ਸੁਣ ਐਸੇ, ਗੁਰਮੁਖੋ ਇਹ ਸਤਿਗੁਰਾਂ ਨੇ ਆਪਣੇ ਮੁਖ ਤੋਂ ਮਹਿਮਾ ਕਹੀ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨਾ, ਜਿਵੇਂ ਆਪਾਂ ਬੈਠੇ ਹਾਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੀ ਹਜ਼ੂਰੀ ਦੇ ਵਿੱਚ ਆ ਕੇ, ਇਸ ਤਰ੍ਹਾਂ ਸੰਗਤਾਂ ਬੈਠੀਆਂ ਹੋਈਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲ ਅਨੰਦਪੁਰ ਸਾਹਿਬ ਦੀ ਧਰਤੀ 'ਤੇ, ਇਹ ਬਚਨ ਮਹਾਰਾਜ ਸਾਰੀਆਂ ਸੰਗਤਾਂ ਦੇ ਨਾਲ ਕਰਦੇ ਹਨ। ਇਹ ਸੁਚੇਤ ਸਿੱਖ ਜੇ ਵੈਸੇ, ਮਹਾਰਾਜ ਦੇ ਸਿੱਖ ਸੁਣਦੇ ਪਏ ਔਰ ਸੁਣ ਕੇ ਸੁਚੇਤ ਹੋ ਗਏ, ਸਾਵਧਾਨ ਹੋ ਗਏ। ਚਲੋ ਮਹਾਰਾਜ ਇੱਕ ਵਾਰੀ ਗਲਤੀ ਹੋ ਗਈ ਹੈ, ਅਸੀਂ ਪਛਾਣ ਨਹੀਂ ਸਕੇ, ਅਸੀਂ ਲੰਗਰ ਛਕਾ ਨਹੀਂ ਸਕੇ, ਇੱਕ ਵਾਰੀ ਦੀ ਗਲਤੀ ਮਾਫ਼ ਕਰ ਦਿਓ, ਗਾਂਹ ਤੋਂ ਨਹੀਂ ਐਸਾ ਅਸੀਂ ਮੌਕਾ ਆਉਣ ਦੇਵਾਂਗੇ, ਇਹੋ ਜਿਹਾ ਸਮਾਂ ਨਹੀਂ ਬਣ ਦੇਵਾਂਗੇ, ਗਾਂਹ ਤੋਂ ਅਸੀਂ ਸਾਵਧਾਨ ਰਵਾਂਗੇ। ਇਸ ਤਰ੍ਹਾਂ ਉਹ ਲੰਗਰ ਛਕਾਉਣ ਵਾਲੇ ਸਿੱਖ ਬੇਨਤੀਆਂ ਕਰਦੇ ਹਨ। ਆਓ ਭਗਤ ਕੋ ਹਿਰਦੈ ਧਾਰਾ, ਸਤਿਗੁਰਾਂ ਨੇ ਸਮਝਾਇਆ ਭਾਈ ਲੰਗਰ ਦੇ ਵਿੱਚ ਪ੍ਰੇਮ ਵੀ ਹੋਣਾ ਚਾਹੀਦਾ, ਪ੍ਰੇਮਾ ਭਗਤੀ ਹੋਣੀ ਚਾਹੀਦੀ ਹੈ, ਭਾਵਨਾ ਦੇ ਨਾਲ ਲੰਗਰ ਬਣੇ, ਵਰਤਾਉਣ ਵਾਲੇ ਦੀ ਭਾਵਨਾ ਅਤੇ ਛਕਣ ਵਾਲੇ ਦੀ ਭਾਵਨਾ ਬਣੇ। ਉੱਚਾ ਨੀਵਾਂ ਬਚਨ ਨਹੀਂ ਕਹਿਣਾ। ਇਤਿਹਾਸ ਦੇ ਵਿੱਚ ਬਚਨ ਆਉਂਦਾ, ਗੁਰੂ ਤੇਗ ਬਹਾਦਰ ਪਾਤਸ਼ਾਹ ਬੈਠੇ ਕਿਸੇ ਪਿੰਡ ਦੇ ਵਿੱਚ ਦੀਵਾਨ ਲਾ ਕੇ, ਇੱਕ ਸਿੱਖ ਆਪਣੇ ਗੱਡੇ ਦੇ ਉੱਪਰ ਗੁੜ ਲੱਦ ਕੇ, ਕਿਉਂਕਿ ਉਦੋਂ ਗੱਡਾ ਹੀ ਸਾਧਨ ਸੀ ਨਾ ਆਉਣ ਜਾਣ ਦੇ, ਸਮਾਨ ਨੂੰ ਲੱਦ ਕੇ ਲੈ ਕੇ ਜਾਣ ਦਾ, ਗੱਡੇ ਦੇ ਉੱਪਰ ਗੁੜ ਲੱਦਿਆ ਅਤੇ ਜਦੋਂ ਲੰਘਿਆ ਨਾ ਰਸਤੇ ਤੋਂ, ਤਾਂ ਉਹਨੇ ਵੇਖਿਆ ਵੀ ਗੁਰੂ ਪਾਤਸ਼ਾਹ ਦਾ ਦੀਵਾਨ ਲੱਗਾ। ਉਹਨੇ ਗੱਡੇ ਦੇ ਵਿੱਚੋਂ 2-4 ਢੇਲੀਆਂ ਗੁੜ ਦੀਆਂ ਉਤਾਰੀਆਂ, ਬਲਦ ਅੱਗੇ ਤੁਰੇ ਜਾ ਰਹੇ ਰਸਤੇ 'ਤੇ, ਉਹ ਛੇਤੀ ਦੇ ਨਾਲ ਆਇਆ, ਉਹਨੇ ਸਤਿਗੁਰਾਂ ਦੇ ਅੱਗੇ ਗੁੜ ਰੱਖ ਕੇ ਮੱਥਾ ਟੇਕਿਆ। ਹੁਣ ਉਹਨੂੰ ਕਾਹਲੀ ਇਸ ਗੱਲ ਦੀ ਆ ਵੀ ਮੇਰੇ ਬਲਦ ਗੱਡਾ ਅੱਗੇ ਲੈ ਗਏ ਨੇ, ਮੈਂ ਛੇਤੀ ਨਾਲ ਮਗਰ ਪਹੁੰਚਣਾ ਵੀ ਹੈ। ਅਤੇ ਜਿੱਥੇ ਪ੍ਰਸ਼ਾਦ ਵਰਤਾਉਂਦਾ ਪਿਆ ਨਾ ਸਿੱਖ, ਉਹ ਭੱਜ ਕੇ ਜਾ ਕੇ ਉੱਥੇ ਬੈਠਾ ਵੀ ਇੱਥੋਂ ਮੈਨੂੰ ਛੇਤੀ ਪ੍ਰਸ਼ਾਦ ਮਿਲੇਗਾ ਅਤੇ ਮੈਂ ਪਹੁੰਚਾਂਗਾ। ਅਤੇ ਜਦੋਂ ਪ੍ਰਸ਼ਾਦ ਵਰਤਾਉਣ ਵਾਲਾ ਪ੍ਰਸ਼ਾਦ ਵਰਤਾਉਂਦਾ ਉਹਦੇ ਕੋਲ ਪਹੁੰਚਿਆ, ਅਤੇ ਉਹਨੇ ਹੱਥ ਕੀਤਾ ਨਾ ਵੀ ਮੈਨੂੰ ਛੇਤੀ ਦੇ ਦਿਓ, ਮੈਂ ਜਾਣਾ, ਮੇਰਾ ਗੱਡਾ ਅੱਗੇ ਚਲਾ ਗਿਆ। ਤਾਂ ਉਹਨੇ ਅੱਗੋਂ ਬਚਨ ਕੀਤਾ, ਕਹਿਣ ਲੱਗਾ ਵੀ ਕਿਉਂ ਤੂੰ ਰਿਛ ਦੇ, ਕਿਉਂ ਤੂੰ ਕਾਂ ਦੇ ਵਾਂਗ ਕਾਂ ਕਾਂ ਕਰਦਾ, ਕਿਉਂ ਤੂੰ ਇਸ ਤਰ੍ਹਾਂ ਉੱਚਾ ਨੀਵਾਂ ਬੋਲਦਾ ਹੈ, ਤੇਰੀ ਵਾਰੀ ਆਵੇਗੀ ਅਤੇ ਤਾਂ ਪ੍ਰਸ਼ਾਦ ਮਿਲੇਗਾ। ਬੜੇ ਗੁੱਸੇ ਨਾਲ ਬੋਲਿਆ, ਕ੍ਰੋਧ ਵਿੱਚ ਆ ਕੇ। ਉਹ ਜਿਹੜਾ ਸਿੱਖ ਸੀ ਨਾ, ਬੜੀ ਭਾਵਨਾ ਵਾਲਾ ਸੀ, ਬੰਦਗੀ ਵਾਲਾ ਸੀ,
ਪ੍ਰਸ਼ਾਦ ਵਰਤਾਉਂਦੇ ਦੇ ਹੱਥੋਂ ਇੱਕ ਕਿਣਕਾ ਥੱਲੇ ਡਿੱਗ ਪਿਆ। ਉਹਨੇ ਥੱਲੇ ਡਿੱਗਾ ਹੀ ਕਿਣਕਾ ਮੂੰਹ ਵਿੱਚ ਪਾਇਆ, ਕਹਿਣ ਲੱਗਾ ਕਾਂ ਕਾਂ ਮੈਂ ਨਹੀਂ ਕਰਦਾ, ਕ੍ਰੋਧ ਮੇਰੇ ਮਨ ਵਿੱਚ ਨਹੀਂ ਹੈ, ਕ੍ਰੋਧ ਤੇਰੇ ਮਨ ਵਿੱਚ ਹੈ, ਕਾਂ ਕਾਂ ਤੂੰ ਕਰਦਾ। ਅਤੇ ਨਾਲ ਹੀ ਬਚਨ ਕੀਤਾ, ਤੂੰ ਰਿੱਛ ਦੇ ਵਾਂਗ ਤੜਫਦਾ ਪਿਆ, ਤੇਰੇ ਵਰਗੇ ਰਿੱਛ ਹੀ ਬਣਦੇ। ਇੰਨੀ ਗੱਲ ਕਹਿ ਕੇ ਉਹ ਚਲਾ ਗਿਆ। ਅਤੇ ਗੁਰਮੁਖੋ ਜਿਹੜਾ ਦੇਗ ਵਰਤਾਉਣ ਵਾਲਾ ਸੀ ਨਾ, ਅਗਲੇ ਜਨਮ ਦੇ ਵਿੱਚ ਰਿੱਛ ਬਣ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਉਹਦਾ ਭਲਾ ਕੀਤਾ, ਉਹਨੂੰ ਮੁਕਤ ਕੀਤਾ, ਅਤੇ ਨਾਲੇ ਦੱਸਿਆ ਮਹਾਰਾਜ ਨੇ, ਕਹਿਣ ਲੱਗੇ ਭਾਈ ਆਹ ਗੱਲ ਹੋਈ ਸੀ, ਇਹ ਸੰਗਤ ਵਿੱਚ ਆਏ ਕਿਸੇ ਸਿੱਖ ਨੂੰ ਮਾੜਾ ਬੋਲਿਆ ਸੀ, ਉਹ ਸਿੱਖ ਦੀ ਇਹ ਮਜਬੂਰੀ ਸੀ ਵੀ ਉਹਦਾ ਗੱਡਾ ਗੁੜ ਲੈ ਕੇ ਅੱਗੇ ਚਲਾ ਗਿਆ, ਉਹਨੇ ਭੱਜ ਕੇ ਨਾਲ ਮਿਲਣਾ ਅਤੇ ਆਖਿਆ ਮੈਨੂੰ ਪ੍ਰਸ਼ਾਦ ਦੇ ਮੈਂ ਚਲੇ ਜਾਵਾਂ। ਇਹਨੇ ਕ੍ਰੋਧ ਵਿੱਚ ਆ ਕੇ ਨਰਾਦਰੀ ਦੇ ਬਚਨ ਕੀਤੇ, ਸਿੱਖ ਦੇ ਮੂੰਹੋਂ ਬਚਨ ਨਿਕਲਿਆ, ਜਿੰਨੀਆਂ ਗੱਲਾਂ ਤੂੰ ਮੈਨੂੰ ਕਹੀਆਂ ਮੈਂ ਤਾਂ ਨਹੀਂ ਪਰ ਤੂੰ ਜ਼ਰੂਰ ਹੋਵੇਂਗਾ। ਇਹਨੂੰ ਤਾਂ ਫਲ ਮਿਲਿਆ। ਇਹ ਸਾਖੀ ਪਿੱਛੇ ਆਪਾਂ ਦੀਵਾਨਾਂ ਵਿੱਚ ਸਰਵਣ ਕੀਤੀ ਸੀ, ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਇਤਿਹਾਸ ਆਪਾਂ ਸਰਵਣ ਕਰ ਰਹੇ ਸੀ। ਸੋ ਬਚਨ ਆ ਗਿਆ, ਮਹਾਰਾਜ ਕਹਿਣ ਲੱਗੇ ਭਾਈ ਹਿਰਦੇ ਵਿੱਚ ਭਾਵਨਾ ਸ਼ਰਧਾ ਅਤੇ ਭਰੋਸਾ ਹੋਣਾ ਚਾਹੀਦਾ, ਉਸ ਮੁਤਾਬਕ ਗੁਰੂ ਦੀ ਸੰਗਤ ਦੀ ਸੇਵਾ ਕਰੇ। ਚਾਹੇ ਪ੍ਰਸੰਨਤਾ ਗੁਰੂ ਉਦਾਰਾ, ਅਤੇ ਸਤਿਗੁਰਾਂ ਦੀ ਪ੍ਰਸੰਨਤਾ ਲਵੇ। ਜਦੋਂ ਆਪਾਂ ਕਿਸੇ ਸਿੱਖ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ ਨਾ, ਉਦੋਂ ਇਹ ਨਹੀਂ ਵੇਖਣਾ ਵੀ ਇਹ ਸਿੱਖ ਚੰਗਾ ਹੈ ਕਿ ਮਾੜਾ, ਉੱਚਾ ਕਿ ਨੀਵਾਂ, ਭਾਵਨਾ ਇਹ ਰੱਖਣੀ ਹੈ ਵੀ ਮੈਂ ਆਪਣੇ ਗੁਰੂ ਨੂੰ ਭੋਜਨ ਛਕਾਉਂਦਾ ਪਿਆ, ਮੇਰਾ ਗੁਰੂ ਮੇਰੇ ਸਾਹਮਣੇ ਬੈਠਾ ਹੈ। ਸਿੱਖ ਦੀ ਇਸ ਤਰੀਕੇ ਨਾਲ ਸੇਵਾ ਕਰੇ, ਜੇ ਸਿੱਖ ਦੀ ਪ੍ਰਸੰਨਤਾ ਲੈ ਲਈ ਤੇ ਫਿਰ ਤੈਨੂੰ ਗੁਰੂ ਦੀ ਪ੍ਰਸੰਨਤਾ ਪ੍ਰਾਪਤ ਹੈ। ਦੇਖ ਬਿਖੈ ਜਬ ਕੋ ਚਲਿਆ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਲੰਗਰ ਵਿੱਚ ਜਦੋਂ ਵੀ ਕੋਈ ਚੱਲ ਕੇ ਆ ਜਾਵੇ, ਲੰਗਰ ਦਾ ਕੋਈ ਸਮਾਂ ਨਹੀਂ ਹੈ ਵੀ ਇਸ ਸਮੇਂ ਛਕਣਾ ਤੇ ਇਸ ਸਮੇਂ ਬੰਦ ਹੈ, ਲੰਗਰ ਵਿੱਚ ਜਦੋਂ ਵੀ ਕੋਈ ਭੁੱਖਾ ਚੱਲ ਆਵੇ। ਤੇ ਗੁਰਮੁਖੋ, ਗੁਰੂ ਦਾ ਦਰ ਤੇ ਸਾਰਿਆਂ ਵਾਸਤੇ ਸਾਂਝਾ ਹੈ ਨਾ, ਅਸੀਂ ਨਿਸ਼ਾਨ ਸਾਹਿਬ ਲਾਉਂਦੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ, ਨਿਸ਼ਾਨ ਸਾਹਿਬ ਦੂਰੋਂ ਦਿਸਦਾ, ਉਹਦਾ ਪ੍ਰਤੀਕ ਇਹ ਹੈ, ਸੁਨੇਹਾ ਇਹ ਹੈ ਵੀ ਇੱਥੇ ਗੁਰੂ ਦਾ ਦਰ ਹੈ, ਜੇ ਕਿਸੇ ਨੂੰ ਕੋਈ ਢੋਈ ਨਹੀਂ ਮਿਲਦੀ ਤੂੰ ਇੱਥੇ ਚੱਲ ਕੇ ਆ ਜਾਵੇ, ਭੁੱਖੇ ਨੂੰ ਅੰਨ ਮਿਲੇਗਾ, ਪਿਆਸੇ ਨੂੰ ਪਾਣੀ ਮਿਲੇਗਾ। ਅਤੇ ਜੇ ਕੋਈ ਬੰਦਾ ਟੇਕ ਰੱਖ ਕੇ ਆ ਗਿਆ ਅਤੇ ਅੱਗੋਂ ਭੋਜਨ ਪ੍ਰਸ਼ਾਦਾ ਮਿਲੇ ਨਾ, ਫਿਰ ਉਹ ਬਚਨ ਠੀਕ ਨਹੀਂ ਹੈ। ਮਹਾਰਾਜ ਕਹਿਣ ਲੱਗੇ ਜਦੋਂ ਵੀ ਕੋਈ ਲੰਗਰ ਵਿੱਚ ਚੱਲ ਕੇ ਆਉਂਦਾ ਭੁੱਖ ਰੱਖ ਕੇ ਅਤੇ ਆਸ ਰੱਖ ਕੇ ਮਹਾਰਾਜ ਦੀ, ਜਦੋਂ ਕੋਈ ਆਉਂਦਾ ਹੈ ਬਿਨਾਂ ਦੇਰ ਤਤਕਾਲ ਛਕਾਵੇ, ਤੇ ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਫਿਰ ਡੇਰੀ ਨਾ ਕਰੇ, ਲੰਗਰ ਦੇਣ ਵਾਲਾ ਡੇਰੀ ਨਾ ਕਰੇ, ਉਸੇ ਵੇਲੇ ਪ੍ਰਸ਼ਾਦਾ ਬਣਾ ਕੇ ਤਿਆਰ ਕਰਕੇ, ਜਿਵੇਂ ਦਾ ਵੀ ਹੈ, ਸਾਡੇ ਘਰ ਰਿਸ਼ਤੇਦਾਰ ਆਉਂਦਾ ਉਹਨਾਂ ਦੇ ਵਾਸਤੇ ਅਸੀਂ ਵਿਸ਼ੇਸ਼ ਤਰ੍ਹਾਂ ਦੇ ਭੋਜਨ, ਸਵਾਦਲੇ ਭੋਜਨ ਬਣਾਉਂਦੇ ਹਾਂ, ਪਰ ਗੁਰੂ ਦੀ ਸੰਗਤ ਵਿੱਚ ਜਿਹੜਾ ਲੰਗਰ ਬਣਦਾ ਉਹ ਸਾਰਿਆਂ ਵਾਸਤੇ ਸਾਂਝਾ ਹੈ। ਜਿਸ ਤਰ੍ਹਾਂ ਦਾ ਵੀ ਲੰਗਰ ਬਣਿਆ ਹੋਵੇ ਉਸ ਨੂੰ ਪ੍ਰਸ਼ਾਦਾ ਉਸ ਵੇਲੇ ਛਕਾਉਣਾ ਕਰੇ। ਸ਼ੁੱਧ ਤਨਾ ਰਹਾ ਹੈ ਪ੍ਰਣ ਕੋ ਧਾਰਾ, ਸਤਿਗੁਰੂ ਪਾਤਸ਼ਾਹ ਕਹਿਣ ਲੱਗੇ ਇਹ ਪ੍ਰਣ ਕਰਨਾ ਸਿੱਖਾਂ ਨੇ ਵੀ ਕੋਈ ਭੁੱਖਾ ਨਾ ਰਵੇ। ਅਤੇ ਅਨੰਦਪੁਰ ਸਾਹਿਬ ਦੀ ਧਰਤੀ ਦਾ ਇਹ ਬਚਨ ਵੀ ਹੈ, ਸਤਿਗੁਰਾਂ ਨੇ ਆਖਿਆ ਸਾਡੇ ਸ਼ਹਿਰ ਵਿੱਚ ਕੋਈ ਭੁੱਖਾ ਨਾ ਸੋਵੇ, ਬਾਹਰਲੀ ਸੰਗਤ ਵੀ ਪ੍ਰਸ਼ਾਦਾ ਛਕੇ, ਜਿਹੜੇ ਅਨੰਦਪੁਰ ਸਾਹਿਬ ਦੇ ਵਿੱਚ ਪੱਕੇ ਵਸਨੀਕ ਨੇ ਉਹ ਵੀ ਆ ਕੇ ਛਕ ਸਕਦੇ, ਅਤੇ ਜਿਹੜੇ ਦਿਹਾੜੀਦਾਰ ਮਜ਼ਦੂਰ ਨੇ ਜੇ ਉਹ ਵੀ ਪ੍ਰਸ਼ਾਦਾ ਭੋਜਨ ਪ੍ਰਾਪਤ ਨਹੀਂ ਕਰ ਪਾ ਰਹੇ ਉਹ ਵੀ ਆ ਕੇ ਪ੍ਰਸ਼ਾਦਾ ਛਕ ਲੈਣ। ਗੁਰਮੁਖੋ, ਜਦੋਂ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਲੰਗਰ ਹਾਲ ਬਣਿਆ ਨਾ, ਆਪਾਂ ਪ੍ਰਸ਼ਾਦਾ ਛਕਦੇ, ਇਹ ਲੰਗਰ ਹਾਲ ਬਾਬਾ ਖੜਕ ਸਿੰਘ ਵਰਗੇ ਮਹਾਂਪੁਰਖਾਂ ਨੇ ਤਿਆਰ ਕਰਵਾਇਆ, ਅਤੇ ਜਦੋਂ ਉਹਨਾਂ ਨੂੰ ਬੇਨਤੀ ਕੀਤੀ ਨਾ ਵੀ ਲੰਗਰ ਹਾਲ ਬਣਾਓ ਅਤੇ ਖਰਚਾ ਜਿੰਨਾ ਚਾਹੀਦਾ ਉਹ ਅਸੀਂ ਦੇਵਾਂਗੇ, ਲੰਗਰ ਹਾਲ ਬਣਾਓ ਸੰਗਤਾਂ ਦੇ ਛਕਣ ਵਾਸਤੇ, ਅਤੇ ਉਹਨਾਂ ਨੇ ਬਚਨ ਇਹ ਕੀਤਾ ਸੀ ਵੀ ਖਰਚਾ ਸਾਨੂੰ ਕੋਈ ਨਹੀਂ ਚਾਹੀਦਾ, ਪੈਸਾ ਨਹੀਂ ਅਸੀਂ ਕੋਈ ਵੀ ਲੈਣਾ, ਲੰਗਰ ਹਾਲ ਅਸੀਂ ਬਣਾਵਾਂਗੇ ਗੁਰੂ ਦੀ ਸੇਵਾ ਜਾਣ ਕੇ। ਪਰ ਬਚਨ ਤੁਹਾਨੂੰ ਇਹ ਕਰਨਾ ਪਵੇਗਾ ਵੀ ਗੁਰੂ ਰਾਮਦਾਸ ਪਾਤਸ਼ਾਹ ਦੇ ਲੰਗਰ ਵਿੱਚ ਜੇ ਕੋਈ ਆਵੇ ਤਾਂ ਉਹਨੂੰ ਭੁੱਖਾ ਨਾ ਜਾਣ ਦਿੱਤਾ ਜਾਵੇ। ਇਹ ਨਹੀਂ ਬਚਨ ਹੋਵੇਗਾ ਵੀ ਫਲਾਣਿਆ ਤੂੰ ਕੱਲ੍ਹ ਵੀ ਛੱਕ ਕੇ ਗਿਆ ਸੀ, ਤੂੰ ਪਰਸੋਂ ਵੀ ਛੱਕ ਕੇ ਗਿਆ, ਤੈਨੂੰ ਅੱਜ 10 ਦਿਨ ਹੋ ਗਏ, ਹੁਣ ਤੈਨੂੰ ਲੰਗਰ ਨਹੀਂ ਛਕਾਉਣਾ। ਕੋਈ ਵੀ ਗਰੀਬ ਆ ਜਾਵੇ, ਮਜ਼ਦੂਰ ਆ ਜਾਵੇ, ਰੋਜ਼ ਦਾ ਛਕਣ ਵਾਲਾ ਆ ਜਾਵੇ, ਉਹ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੋਂ ਭੁੱਖਾ ਨਾ ਜਾਵੇ, ਉਹ ਲੰਗਰ ਛੱਕ ਕੇ ਜਾਵੇ। ਅਤੇ ਗੁਰਮੁਖੋ, ਅੱਜ ਵੀ ਆਪਾਂ ਜਾਂਦੇ ਹਾਂ ਸ੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ, ਜਿਹੜੀਆਂ ਦੂਰੋਂ ਸੰਗਤਾਂ ਗਈਆਂ ਉਹ ਵੀ ਭੋਜਨ ਗ੍ਰਹਿਣ ਕਰਦੀਆਂ, ਜਿਹੜੀਆਂ ਸੰਗਤਾਂ ਉੱਥੋਂ ਦੇ ਵਸਨੀਕ ਨੇ ਉਹ ਵੀ, ਜਿਹੜੇ ਗਰੀਬ ਨੇ ਵਿਚਾਰੇ ਮਜ਼ਦੂਰ ਉਹ ਵੀ ਪ੍ਰਸ਼ਾਦਾ ਭੋਜਨ ਉੱਥੋਂ ਪ੍ਰਾਪਤ ਕਰਦੇ। ਇਹ ਉਹਨਾਂ ਮਹਾਂਪੁਰਖਾਂ ਦੀ ਕਮਾਈ ਸੀ ਵੀ ਅਸੀਂ ਸੇਵਾ ਸਾਰੀ ਫਰੀ ਕਰਾਂਗੇ,
रुपया कोई नहीं लवांगे, पर बचन या भी इथों कोई भुखा ना जावे गुरु दे कर तो। इथे बचन आ गया, महाराज कहन लगे ये प्रण कर लो गुरु के सिख भी जदों कोई लंगर वास्ते आउंदा है उन्हों भुखा ना रहन देना करे। महादान को सफल विचारा, ये है महादान, ये वर्गा दान कोई नहीं है और ये दान सब तो बड़ा है, सफला दान है। जिहड़ा इस दान नूं करदा है वो आप भी सफला है। सो ये गुरु गोबिंद सिंह महाराज जी ने आप लंगर दे विच जाके अपना भेस वटा के सधारण सिखां वाले कपड़े पा के मूँह अपना कपड़े नाल ढक के महाराज ने सारिया सिखां दे लंगर दी परख की। भाई नंद लाल जी नूं वर बख्शे और सानू ये वचन समझाया है कि लंगर विचों कोई भुखा ना जावे, जे कोई तेरे दर ते आ गया तो उन्हों भी प्रशादे दा जां अन्न दा दान करना है। ये सतगुरां ने कृपा की है। महाराज अगे की होर बचन भाई नंद लाल दे नाल करनगे वो आपां कल दे दीवान विच सरवण करांगे। समय की समाप्ति, भुलां दी मुआफी, लिखा कथा है ना छूटी है, बख्शन हार बख्श लै। वाहिगुरु जी का खालसा, वाहिगुरु जी। सतनाम श्री वाहिगुरु साहब जीओ। फिरत फिरत प्रभ आया परया तो शरनाए, प्रभ बेनती।